ये जिहड़ियां गल्लां ने सारियां इस रिकॉर्डिंग च है वो मैं सुनाउण लगा, वो सारे सुन लिया जी। अज तो बाद पार्टी का बीबी जगीर कौर ना कोई लेना देना नहीं, ना वो साढ़े मैंबर ने। कि एक बने भारतीय जनता पार्टी के कुछ आगू जिहड़े ने बीबी जी की सपोर्ट कर रहे हैं, मदद कर रहे हैं, लालच दे रहे हैं, तो दूजे बने जिहड़े कांग्रसी आगू ने वो बीबी जी की प्रेस कॉन्फ्रेंस के विच उहदे विच बैठे नज़र आ रहे हैं। तो फिर उस वेले पार्टी ने फैसला किया कि हुण वेला आ गया कि कोई ना कोई कार्रवाई की जाए। सो असी उन्होंने मतलब किया, नाल उन्होंने नोट्स देता 48 घंटों का भी बीबी जी तुम ये जी 48 घंटों के जवाब दो। वाहगुरू जी का खालसा, श्री वाहगुरू जी की फतेह। सारे सत्कारयोग प्रेस वाले वीर, जिवें तुहानूं पता ही है कि श्रोमणी गुरद्वारा प्रबंधक कमेटी की चोण है जी 9 नवंबर न हो रही है, वो संबंध में है कि क्योंकि अकाली दल के ही बीबी जगीर कौर जी बागी होकर चोण लड़ रहे हैं, वो करके सारा आप जो अज का जरा अपना सदा पत्र दिता गया ज टाइम दिता गया वो संबंध में ही सारा। बीबी जगीर कौर जी पार्टी के 95 आए सन साढ़े श्रोमणी अकाली दल के 95 तो 96 के असी उन्होंने श्रोमणी कमेटी की चोण लड़ाई मैंबर बनाया, 97 के MLA की चोण लड़ाई मैंबर बनाया, 97 के फिर वजीर बनाया, 99 के फिर श्रोमणी कमेटी के प्रधान बने, उस बाद 3 बारी प्रधान बने, 1 बारी फिर वजीर बने। सो जिन्ना मान सत्कार पार्टी कोर कमेटी सीनियर मीत प्रधान जिन्हें भी मान पार्टी को वड्डे अहुदे ने वह सारे बीबी जी दिते समय के नाल इस्त्री अकाली दल की प्रधान रहे। सो ऐतकी की जी चोण है, क्योंकि श्रोमणी कमेटी की चोण हर साल के साल ही होंगी है, प्रधान की जी चोण है तो एग्जीक्यूटिव की हर साल के साल ही होंगी है। ऐतकी की चोण जी हो रही है, ये मानयोग बीबी जी कोई 3 महीने वैसे तो जिदन की पिछली चोण हुई सी जो साल हो गया कि जो धामी साहब प्रधान बनाए थे, सही मायने की गल तो बीबी जी उदों ही लॉबिंग कर लग गए थे, पर चलो असी उन्होंने लिया नहीं बहुता सीरीयस। हुण कोई 2.5-3 महीने तो बीबी जी पूरे जोर ना मैंबरां नूं मुलाकात कर मैंबरां नाल गलबात कर उन्हां नाल विश्वास लैण ते लगे हुए सन। जदों चोण नेड़े आ गई तो कुछ बंदिया ने गल की प्रधान जी को, प्रधान जी बीबी जी चोण दे विच पहले ही फिरदे आ तो ज्यादा मैंबरां दा राय जां पार्टी की सीनियर लीडरशिप की राय आ भी धामी साहब का जिहड़ा कार्यकाल है पिछले साल का बहुत चंगा है, कोई शिकायत नहीं, निम्रता भरिया तो सारयां नूं नाल लैके चलण वाला रहा, सारे लोग इत्थे खुश ने, तो फिर 2 कैंडिडेट किवें चोण लड़नगे। तो फिर प्रधान जी ने चीमा साहब नूं भेजा बीबी जी को, सरदार दलजीत सिंह चीमा जो साढ़े दफ्तर दे विच ने पार्टी के सीनियर मीत प्रधान ने, भी तुसीं जाके बीबी जी नूं समझाओ तो पुछो जाके भी असल गल की है। चीमा जी उन्होंने पिंड गए, उत्थे गलबात की काफ़ी लंबा समा, गल करन तो बाद उन्होंने कहा भी मैं तो चोण लड़नी है, जो मर्जी होवे मैं तो एक ही मन बना लिया भी चाहे पार्टी टिकट मैनूं दे दिंदी है वधिया, नहीं दिंदी मैं तां वी लड़नी है। वह आके रिपोर्ट चीमा साहब ने प्रधान जी नूं देती, प्रधान जी ने फिर आप बुलाया बीबी जी नूं, आप बुला के घरे काफ़ी चिर उन्हां नाल गलबात की लंबा समा, यही कहा भी बीबी जी ऐतकी तुसीं चोण ना लड़ो, तुसीं पार्टी दे उम्मीदवार नहीं हैगे। उन्होंने कहा मैनूं उम्मीदवार बनाओ, तो प्रधान जी ने साफ किया भी नहीं तुसीं पार्टी दे उम्मीदवार नहीं हैगे, ऐतकी तुहानूं उम्मीदवार नहीं बनाया जा सकता, इस करके तुसीं ना लड़ो चोण। फिर उन्हें कहा जी सानूं दोनों नूं इजाजत दे दिओ लड़न दी, उन्हूं भी दे दिओ मैनूं भी दे दिओ, तो प्रधान जी ने कहा यह कोई डिसिप्लिन वाली गल नहीं, ना ये गल तुहानूं करनी चाहीदी है, ये पार्टी के सूलों के उल्टा, एक ही कैंडिडेट हुंदा पार्टी का हमेशा जिहड़ा होएगा, सो तुसीं मेरी बेनती है तुहानूं भी तुसीं चोण ना लड़ो। तो पर उस गल ते विजिद सी प्रधान जी ने भी कहा जी मैं भावें कल्ली रह जा मेरी भावें एक ही वोट होवे मैं मन बना लिया मैं तो चोण लड़नी है। चलो प्रधान जी ने फिर पार्टी के सीनियर कोई 8-10 बंदे जिहड़े 10-12 सीगे उन्होंने सद के फिर विचार वटांदरा किया भी आह स्थिति है हुण आपां की करिए। तो फिर सारे जिम्मेवार सज्जणां ने कहा कि एक बार होर बीबी जी नूं कहीए मिलन बंदे भेज दईए समझाइए जे ना ये नौबत आवे। फिर सरदार सुरजीत सिंह रखड़ा ते सरदार दलजीत सिंह चीमा उन्होंने ड्यूटी लगाई गई भी तुसीं जाके समझाओ सारा बीबी जी नूं जाके, वह भी 3-2.5 घंटे रहे, बड़ा उन्होंने कोशिश की मनाउण दी, उन्होंने इत्थों तक भी वायदा कर लिया कि भी अगली बार थोनों बना देंगे, तुसीं साडी गल मान लो अज ऐतकी ना लड़ो ये चोण अगली बार थोनों लड़ा देंगे। तो बीबी जी ने उत्थे भी टस तो मस नहीं हुए, कहिंदे नहीं मैं तो फैसला कर लिया चोण लड़नी है,
ਤੁਹਾਨੂੰ ਇਹ ਸਾਰੀਆਂ ਗੱਲਾਂ ਤਾਂ ਦੱਸਣ ਦੀ ਲੋੜ ਪਈ ਹੈ ਕਿ ਬਹੁਤੀਆਂ ਗੱਲਾਂ ਦਾ ਬੀਬੀ ਜੀ ਜਾਣ ਬੁੱਝ ਕੇ ਭੰਬੜ ਭੂਸਾ ਪੈਦਾ ਕਰ ਰਹੇ ਹੈ ਕਈ ਗੱਲਾਂ ਦੇ ਵਿੱਚ। ਇਹ ਤਾਂ ਸਾਰੀ ਕਲੈਰੀਫਿਕੇਸ਼ਨ ਤੁਹਾਡੇ ਸਾਹਮਣੇ ਲਿਆਉਂਦੀ ਹੈ ਪ੍ਰੈਸ ਦੇ ਕਿ ਤੁਹਾਨੂੰ ਸਾਰੀ ਗੱਲ ਦਾ ਘੱਟੋ ਘੱਟ ਪਤਾ ਹੋਵੇ। ਅਸੀਂ ਹਰ ਗੱਲ ਹਰ ਥਾਂ ਬਹਿ ਕੇ ਉਹਨਾਂ ਨਾਲ ਕਰਨ ਨੂੰ ਤਿਆਰ ਹਾਂ, ਜੇ ਕੋਈ ਸਾਡੀ ਇੱਕ ਗੱਲ ਦੇ ਵਿੱਚ ਵੀ ਕੋਈ ਫਰਕ ਨਿਕਲੇ ਤਾਂ ਚਲੋ। ਜਦੋਂ ਇਹ ਗੱਲ ਫਿਰ ਉਹ ਕਮੇਟੀ ਨੇ ਵੀ ਆ ਕੇ ਰਿਪੋਰਟ ਦਿੱਤੀ ਵੀ ਕੋਈ ਹੁਣ ਚਾਰਾ ਨਹੀਂ ਹੈਗਾ ਇਸ ਗੱਲ ਦਾ, ਵੀ ਹੁਣ ਆਪਣੇ ਕੋਲ ਮੈਂਬਰ ਵੀ ਸਾਨੂੰ ਕਹਿਣ ਲੱਗ ਗਏ ਵੀ ਸਾਨੂੰ ਦੱਸੋ ਜੀ ਕੀ ਕਰੀਏ, ਬੀਬੀ ਜੀ ਵੀ ਸਾਨੂੰ ਟੈਲੀਫੋਨ ਕਰੀ ਜਾਂਦੇ ਆ, ਤੁਸੀਂ ਕੋਈ ਕੈਂਡੀਡੇਟ ਨਹੀਂ ਅਨਾਊਂਸ ਕਰਿਆ, ਕੋਈ ਫੈਸਲਾ ਕਰੋ ਪਾਰਟੀ ਅਸੀਂ ਕੀ ਕਰੀਏ। ਬੀਬੀ ਜੀ ਰੋਜ਼ ਹੀ ਸਾਨੂੰ ਪੁੱਛਦੇ ਆ, ਕਈਆਂ ਨੂੰ ਮਿਲਣ ਆਉਂਦੇ ਆ, ਕਈਆਂ ਕੋਲ ਰਿਸ਼ਤੇਦਾਰ ਭੇਜਦੇ ਆ, ਕਈਆਂ ਨੂੰ ਕੁਛ ਕਰਦੇ ਆ। ਤਾਂ ਫਿਰ ਉਸ ਵੇਲੇ ਪਾਰਟੀ ਨੇ ਫੈਸਲਾ ਕੀਤਾ ਕਿ ਹੁਣ ਵੇਲਾ ਆ ਗਿਆ ਕਿ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ। ਫਿਰ ਜਿਹੜੇ ਸਾਰੇ ਉਹਨਾਂ ਦੇ ਡਾਕੂਮੈਂਟ ਸੀਗੇ ਜਾਂ ਅਨੁਸ਼ਾਸਨ, ਜਿਹੜੇ ਚੀਮਾ ਸਾਹਿਬ ਅਤੇ ਰਖੜਾ ਸਾਹਿਬ ਨੇ ਰਿਪੋਰਟ ਦਿੱਤੀ ਸੀ ਦੋ ਵਾਰੀ ਉੱਥੇ ਜਾਣ ਦੀ, ਚੀਮਾ ਸਾਹਿਬ ਦੋ ਵਾਰੀ ਗਏ, ਉਹ ਸਾਰੀਆਂ ਗੱਲਾਂ ਫਿਰ ਪਾਰਟੀ ਦੇ ਸਾਹਮਣੇ ਰੱਖਤੀਆਂ ਅਤੇ ਉਹ ਸਾਰੀਆਂ ਉਹਨਾਂ ਨੇ ਪ੍ਰਧਾਨ ਜੀ ਨੇ ਸਾਨੂੰ ਭੇਜ ਕੇ ਅਗਲਾ ਫੈਸਲਾ ਕਰਨ ਦਾ ਜਿਹੜਾ ਉਹ ਸਾਨੂੰ ਕਿਹਾ ਵੀ ਤੁਸੀਂ ਅਨੁਸ਼ਾਸਨੀ ਕਮੇਟੀ ਹੈ, ਹਾਂ ਤੁਸੀਂ ਅਗਲਾ ਜਿਹੜਾ ਫੈਸਲਾ ਉਹ ਸਾਰਾ ਕਰੋ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਦੁਬਧਾ 'ਚ ਪਏ ਹੋਏ ਸੀ ਵੀ ਅਸੀਂ ਕੀ ਕਰੀਏ। ਹੁੰਦੀ ਆ, ਉਹ ਵੀ ਕਹੀ ਜਾਂਦੀ ਸੀ ਮੈਂ ਵੀ ਅਕਾਲੀ ਦਲ ਦੀ ਕੈਂਡੀਡੇਟ ਹਾਂ, ਮੈਂ ਬਹੁਤਿਆਂ ਦੇ ਮਨ ਦੇ ਵਿੱਚ, ਕਈਆਂ ਨੂੰ ਤਾਂ ਇਹ ਵੀ ਕਹਿੰਦੀ ਸੀ ਵੀ ਤੁਸੀਂ ਵੇਖ ਲਓ ਖੀਰ ਮੈਨੂੰ ਵੀ ਮਿਲਣਾ ਪੈਣਾ ਕੈਂਡੀਡੇਟ, ਤਾਂ ਤੁਸੀਂ ਮੈਨੂੰ ਹੁਣੇ ਹੀ ਹਾਂ ਕਰ ਦਿਓ, ਕਈ ਵਾਰੀ ਬੰਦੇ ਸੋਚਣ ਲੱਗ ਜਾਂਦੇ ਨੇ। ਸੋ ਉਸ ਕਰਕੇ ਸਾਨੂੰ ਇਹ ਦੁਬਧਾ ਨੂੰ ਕੱਢਣ ਦੀ ਖਾਤਰ ਜਿਹੜਾ ਸਾਨੂੰ ਇੱਕਦਮ ਫੈਸਲਾ ਕਰਨਾ ਪਿਆ ਕਿ ਪਾਰਟੀ ਜੀ ਨੂੰ ਜਿਹੜਾ ਮਤਲ ਕਰਨਾ ਪਿਆ ਪਾਰਟੀ ਦੇ ਵਿੱਚੋਂ। ਹਾਲਾਂਕਿ ਮਤਲੀ ਕੋਈ ਬਹੁਤੀ ਸਜ਼ਾ ਨਹੀਂ ਹੁੰਦੀ, ਕੋਰਟਾਂ ਦੇ ਫੈਸਲੇ ਵੀ ਹੈ, ਬਹੁਤੇ ਮੁਲਾਜ਼ਮ ਸਰਕਾਰੀ ਵੀ ਕੋਰਟਾਂ ਦੇ ਵਿੱਚ ਗਏ, ਉੱਥੇ ਵੀ ਇਹ ਕੋਰਟਾਂ ਦੇ ਫੈਸਲੇ ਵੀ ਸੀ ਕਿ ਮਤਲੀ ਕੋਈ ਸਜ਼ਾ ਨਹੀਂ ਗਿਣੀ ਜਾਂਦੀ। ਸੋ ਅਸੀਂ ਉਹਨਾਂ ਨੂੰ ਮਤਲ ਕੀਤਾ, ਨਾਲ ਉਹਨਾਂ ਨੂੰ ਨੋਟਿਸ ਦੇ ਤਾ 48 ਘੰਟਿਆਂ ਦਾ ਵੀ ਬੀਬੀ ਜੀ ਤੁਸੀਂ ਇਹ ਜਿਹੜੀ 48 ਘੰਟਿਆਂ ਦੇ ਵਿੱਚ ਜਵਾਬ ਦਿਓ, ਜਿਹੜਾ ਤੁਹਾਨੂੰ ਪਾਰਟੀ ਪ੍ਰਧਾਨ ਨੇ ਬੇਨਤੀ ਕੀਤੀ, ਤੁਸੀਂ ਪਾਰਟੀ ਦੇ ਕੈਂਡੀਡੇਟ ਨਹੀਂ ਹੈਗੇ ਹੈ, ਤੁਸੀਂ ਕਿਸ ਕਪੈਸਿਟੀ ਦੇ ਵਿੱਚ ਫਿਰਦੇ ਹਾਂ ਵੋਟਾਂ ਮੰਗਦੇ ਜਦੋਂ ਤੁਸੀਂ ਪਾਰਟੀ ਦੇ ਕੈਂਡੀਡੇਟ ਹੀ ਨਹੀਂ ਹੈਗੇ, ਅਤੇ ਤੁਸੀਂ ਇਹ ਗੱਲ ਦਾ 48 ਘੰਟਿਆਂ ਜਵਾਬ ਦਿਓ। ਅਤੇ 48 ਘੰਟਿਆਂ ਬਾਅਦ ਉਹਨਾਂ ਨੇ ਕੋਈ ਜਵਾਬ ਨਹੀਂ ਸੀ ਦਿੱਤਾ। ਸਾਡੀ ਜਿਹੜੀ ਫਿਰ ਮੀਟਿੰਗ ਜਿਹੜੀ ਸਾਡੀ ਹੋਈ 7:30 ਜੂਮ 'ਤੇ ਕੀਤੀ, ਉਹ ਮੀਟਿੰਗ ਅਸੀਂ ਇਕੱਠੇ ਨਹੀਂ ਸੀ ਉਦੋਂ, 48 ਘੰਟਿਆਂ ਦੇ ਟਾਈਮ ਤੁਹਾਡੇ ਵੀ ਟੈਲੀਫੋਨ ਆਏ ਸਾਰਿਆਂ ਦੇ ਜੀ, ਟਾਈਮ ਟੱਪ ਗਿਆ, ਕੀ ਫੈਸਲਾ ਕੀਤਾ। ਉਦੋਂ ਬਾਅਦ ਅਸੀਂ ਸੋਚਿਆ ਵੀ ਇਹ ਨਾ ਕਹਿਣ ਕਿ ਅਸੀਂ ਵੀ ਧੱਕਾ ਕਰਦੇ ਹਾਂ ਜਾਂ ਕਾਹਲੀ ਕਰਦੇ ਹਾਂ, ਅਸੀਂ ਇੱਕ ਟਾਈਮ ਹੋਰ ਦਿੱਤਾ, ਕੱਲ੍ਹ 12 ਵਜੇ ਤੱਕ ਦਾ ਟਾਈਮ ਬੀਬੀ ਜੀ ਨੂੰ ਇੱਕ ਹੋਰ ਦਿੱਤਾ ਕਿ ਇੱਕ ਟਾਈਮ ਹੋਰ ਦੇ ਦਈਏ, ਅਸੀਂ ਇੱਕ ਟਾਈਮ ਹੋਰ ਦਿੱਤਾ। ਉਦੋਂ ਮੀਟਿੰਗ ਤੋਂ ਬਾਅਦ ਸਾਡੀ ਤੋਂ ਬੀਬੀ ਜੀ ਦਾ ਜਵਾਬ ਆ ਗਿਆ, ਮੇਰੇ PA ਤੋਂ ਮੇਲ ਮੰਗੀ ਉਹਨਾਂ ਦੇ PA ਨੇ, ਅਤੇ ਮੈਂ ਆਖਿਆ ਵੀ ਮੇਲ ਭੇਜ ਦੇ ਤੂੰ, ਅਸੀਂ ਮੇਲ ਦੇ ਤੀ ਉਹਨਾਂ ਨੂੰ। ਫਿਰ ਮੇਰੇ ਵਟਸਐਪ 'ਤੇ ਮੇਲ 'ਤੇ ਜਵਾਬ ਆ ਗਿਆ ਉਹਨਾਂ ਦਾ, ਜਿਹੜਾ ਜਵਾਬ ਤੁਹਾਡੇ ਪ੍ਰੈਸ 'ਚ ਵੀ ਆ ਗਿਆ ਉਹ ਸਾਡੇ ਕੋਲ ਵੀ ਹੈਗਾ। ਉਹਦੇ 'ਚ ਉਹਨਾਂ ਨੇ ਇੱਕ ਦੋ ਸ਼ੰਕੇ ਠਾਏ ਸੀ ਜਾਂ ਕਹਿ ਦਿਓ ਨੁਕਤੇ ਠਾਏ ਸੀ ਆਪਣੀ ਕਲੈਰੀਫਿਕੇਸ਼ਨ ਦੇ ਵਾਸਤੇ। ਇੱਕ ਤਾਂ ਵੀ ਅਨੁਸ਼ਾਸਨ ਕਮੇਟੀ ਕਿਵੇਂ ਬਣ ਗਈ, ਜੇ ਤਾਂ ਬਣ ਹੀ ਨਹੀਂ ਸਕਦੀ, ਹਾਊਸ ਸਾਰਾ ਭੰਗ ਹੋਇਆ ਵਾ, ਇੱਕ ਮੈਨੂੰ ਸੁਣਿਆ ਨਹੀਂ ਗਿਆ ਸਦਕੇ। ਅਸੀਂ ਫਿਰ ਸੋਚਿਆ ਕਿ ਮੈਨੂੰ ਪੱਕ ਕਰਨ ਦਾ ਮੌਕਾ, ਪੇਸ਼ ਕਰਨ ਦਾ ਮੌਕਾ ਨਹੀਂ ਦਿੱਤਾ ਗਿਆ। ਅਸੀਂ ਫਿਰ ਸੋਚਿਆ ਸਾਰਿਆਂ ਨੇ ਵੀ ਬੀਬੀ ਜੀ ਦਾ ਇਹ ਵੀ ਗੱਲ ਆਪਾਂ ਕਰ ਲਈਏ, ਕੋਈ ਫਰਕ ਨਹੀਂ ਪੈਂਦਾ ਇੱਕ ਅੱਧੇ ਦਿਨ ਨਾਲ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਜੇ ਬੀਬੀ ਜੀ ਸ਼ਾਇਦ ਕੱਲ੍ਹ ਦਾ ਭੁੱਲਿਆ, ਜੇ ਅੱਜ ਸ਼ਾਮ ਨੂੰ ਘਰੇ ਆ, ਜੇ ਤੁਹਾਨੂੰ ਭੁੱਲਿਆ ਨਹੀਂ ਗਿਣਿਆ ਜਾਂਦਾ, ਇੱਕ ਟਾਈਮ ਆਪਾਂ ਹੋਰ ਦੇ ਦਿੰਦੇ ਹਾਂ। ਅਸੀਂ ਕੱਲ੍ਹ ਫਿਰ ਮੈਂ ਅਤੇ ਵਟੋਆ ਸਾਹਿਬ ਅਤੇ ਬਰਾੜ ਸਾਹਿਬ ਸੀਗੇ, ਅਸੀਂ ਢਿੱਲੋਂ ਸਾਹਿਬ ਨੇ ਛੁੱਟੀ ਲੈ ਲਈ ਸੀ, ਇਹਨੂੰ ਕੋਈ ਕੰਮ ਸੀਗਾ, ਅਤੇ ਸੁੱਖੀ ਜੀ ਨਾਲ ਅਸੀਂ ਟੈਲੀਫੋਨ 'ਤੇ ਗੱਲ ਕਰ ਲਈ ਸੀ ਸਾਰੀ, ਇਹਨਾਂ ਨਾਲ ਵੀ ਟੈਲੀਫੋਨ 'ਤੇ ਗੱਲ ਕਰ ਲਈ ਸੀ ਸਾਰੀ, ਵੀ ਇੱਕ ਟਾਈਮ ਆਪਾਂ ਹੋਰ ਦੇ ਦਈਏ ਬੀਬੀ ਜੀ ਨੂੰ, ਮਿਲ ਕੇ ਆਪਦਾ ਜਿਹੜਾ ਪੇਸ਼ ਹੋ ਜੋ ਕਰਨਾ ਚਾਹੁੰਦੀ ਹੈ, ਜੋ ਤੱਥ ਰੱਖਣੇ ਚਾਹੁੰਦੀ ਹੈ ਕਮੇਟੀ ਮੂਹਰੇ, ਉਹਨਾਂ ਨੂੰ ਆਪਾਂ ਸਮਾਂ ਦੇ ਦਈਏ। ਉਸੇ ਕਰਕੇ ਫਿਰ ਅੱਜ 12 ਵਜੇ ਤੱਕ ਦਾ ਸਮਾਂ ਅਸੀਂ ਦਿੱਤਾ ਸੀਗਾ, ਸਾਰਾ ਚੰਡੀਗੜ੍ਹ ਦਾ ਹੀ ਦਿੱਤਾ ਸੀ ਅਸੀਂ, ਜਾਣ ਕੇ ਵੀ ਇਹ ਵੀ ਨਾ ਹੋਵੇ ਕਿਤੇ ਹੋਰ ਜਾਣਾ ਪਵੇ, ਅਤੇ ਚੰਡੀਗੜ੍ਹ ਦਾ ਹੀ ਸਮਾਂ ਦਿੱਤਾ ਸੀਗਾ। ਅੱਜ ਅਸੀਂ 12 ਵਜੇ ਦੇ ਹੁਣ ਉਹਨਾਂ ਨੂੰ ਵੇਟ ਕਰ ਰਹੇ ਸੀ, ਹੁਣ ਤਾਂ 1 ਤੋਂ 2 ਹੋ ਗਿਆ ਟਾਈਮ, 1 ਵਜੇ ਦਾ ਤਾਂ ਤੁਹਾਨੂੰ ਪ੍ਰੈਸ ਨੂੰ ਟਾਈਮ ਦਿੱਤਾ ਸੀ। ਅਸੀਂ ਫਿਰ ਵੀ ਸੋਚਿਆ ਕਿ ਇੱਕ ਵਾਰੀ ਹੋਰ ਪੁੱਛ ਲਿਆ ਜਾਵੇ। ਫਿਰ ਅਸੀਂ ਆਪਣੇ ਦਫ਼ਤਰ ਸੈਕਟਰੀ ਤੋਂ ਟੈਲੀਫੋਨ ਕਰਾਇਆ ਬੀਬੀ ਜੀ ਨੂੰ ਵੀ ਉਹਨਾਂ ਤੋਂ ਪੁੱਛੋ ਵੀ ਕਦੋਂ ਘਰ ਆਏ ਨੇ, ਤਾਂ ਉਹਨਾਂ ਦੇ ਦਮਾਦ ਨੇ ਫੋਨ ਚੱਕਿਆ ਸੀਗਾ ਬੀਬੀ ਜੀ ਨੇ, ਉਹਨੇ ਕਿਹਾ ਸੀ ਮੈਂ ਗੱਲ ਕਰਾਉਣਾ ਹੈ। 10-15 ਮਿੰਟ ਜਦੋਂ ਉਹਨਾਂ ਦਾ ਕੋਈ ਫੋਨ ਨਹੀਂ ਆਇਆ, ਫਿਰ ਦੁਬਾਰਾ ਹਰਿੰਦਰ ਨੇ ਟੈਲੀਫੋਨ ਕੀਤਾ ਵੀ ਬੀਬੀ ਜੀ ਦੱਸੋ ਸਾਨੂੰ ਵੀ ਤੁਸੀਂ ਆ ਨਹੀਂ ਰਹੇ। ਫਿਰ ਉਹਨਾਂ ਦੇ PA ਨੇ ਫੋਨ ਚੱਕਿਆ ਸੀ, ਉਹਨਾਂ ਦੇ PA ਜੀ ਨੇ ਕਿਹਾ ਵੀ ਬੀਬੀ ਜੀ ਬੇਗੋਵਾਲ 'ਚ ਹੀ ਨੇ, ਅਤੇ ਪਰ ਬੀਬੀ ਜੀ ਆ ਨਹੀਂ ਰਹੇ, ਮੀਟਿੰਗ 'ਚ ਨਹੀਂ ਆਉਣਗੇ, ਸਾਡੇ ਵੱਲੋਂ ਨਾ ਹੀ ਹੈ ਹੁਣ ਦੀ, ਨਹੀਂ ਆਉਣਗੇ ਮੀਟਿੰਗ ਦੇ ਵਿੱਚ। ਇਹ ਜਿਹੜੀ ਹੈਗੀ ਅੱਜ ਤੱਕ ਦੀ ਜਿਹੜੀ ਸਾਰੀ ਕਹਾਣੀ ਹੈਗੀ ਜਿਹੜੀ ਹੈਗੀ ਹੈ। ਹੁਣ 1-2 ਗੱਲਾਂ ਹੋਰ ਨੇ, ਇੱਕ ਤਾਂ ਬੀਬੀ ਜੀ ਨੇ ਕਿਹਾ ਸੀ ਕਿ ਹਾਊਸ ਭੰਗ ਹੈ, ਪ੍ਰਧਾਨ ਜੀ ਇਕੱਲੇ ਹੀ ਨੇ, ਅਤੇ ਕਮੇਟੀ ਕਿਸ ਕਪੈਸਿਟੀ 'ਚ ਬਣੀ ਹੈ ਜਾਂ ਕਮੇਟੀ ਕਪੈਸਿਟੀ ਕਿਸ ਕਮੇ ਕਰਦੀ ਹੈ ਕੰਮ। ਹਾਊਸ ਭੰਗ ਹੋ ਗਿਆ, ਇਹ ਕੋਈ ਦੋ ਰਿਹਾ ਨਹੀਂ, ਜਿਹੜੀ ਬਾਕੀ ਸਾਰੇ ਜਿਹੜੀ ਇੱਕ ਵਰਕਿੰਗ ਕਮੇਟੀ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਹੋਰਾਂ ਪਾਰਟੀਆਂ ਦਾ ਤਾਂ ਮੈਨੂੰ ਪਤਾ ਨਹੀਂ, ਅਤੇ ਡੈਲੀਗੇਟ ਇਜਲਾਸ, ਦੋ ਚੀਜ਼ਾਂ ਭੰਗ ਨਹੀਂ ਹੁੰਦੀਆਂ ਹੁੰਦੀਆਂ, ਡੈਲੀਗੇਟ ਵੀ ਇਜਲਾਸ ਡੈਲੀਗੇਟ ਵੀ ਰਹਿੰਦੇ ਨੇ ਨਵੀਂ ਚੋਣ ਤੱਕ, ਅਤੇ ਵਰਕਿੰਗ ਕਮੇਟੀ ਵੀ ਰਹਿੰਦੀ ਹੈ।
ਵੀ ਅੱਜ ਤੋਂ ਬਾਅਦ ਤੁਹਾਨੂੰ ਸਾਰੇ ਅਧਿਕਾਰ ਦਿੱਤੇ ਜਾਂਦੇ ਆ, ਤੁਸੀਂ ਭੰਗ ਕਰੋ ਹਾਊਸ, ਨਵਾਂ ਹਾਊਸ ਬਣਾਓ, ਭੰਗ ਕਰੋ, ਨਵੇਂ ਅਹੁਦੇਦਾਰ ਬਣਾਓ, ਅਨੁਸ਼ਾਸਨੀ ਕਮੇਟੀ ਬਣਾਓ, ਪਾਰਲੀਮੈਂਟਰੀ ਬੋਰਡ ਬਣਾਓ, ਹੋਰ ਵੀ ਜਿਹੜਾ ਕੁਛ ਤੁਸੀਂ ਜੋ ਵੀ ਤੁਹਾਨੂੰ ਠੀਕ ਲੱਗਦਾ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਉਹ ਕਰੋ, ਤੁਹਾਨੂੰ ਸਾਰੇ ਅਧਿਕਾਰ ਦਿੱਤੇ ਜਾਂਦੇ ਆ। ਵਰਕਿੰਗ ਕਮੇਟੀ ਨੇ ਸਾਰੇ ਅਧਿਕਾਰ ਦਿੱਤੇ ਆ, ਜਿਹੜੀ ਅੱਜ ਵੀ ਹੈਗੀ ਆ ਵਰਕਿੰਗ ਕਮੇਟੀ, ਜਦੋਂ ਲੋੜ ਪਈ ਤਾਂ ਸੱਦੀ ਜਾ ਸਕਦੀ ਆ। ਇੱਕ ਤਾਂ ਇਹ ਉਹਨਾਂ ਦਾ ਹੈਗਾ ਕਿ ਉਹਨਾਂ ਅਧਿਕਾਰਾਂ ਨੂੰ ਵਰਤੇ ਹੋਇਆ ਨੇ ਪ੍ਰਧਾਨ ਜੀ ਨੇ, ਜਿਹੜੀ ਅਨੁਸ਼ਾਸਨੀ ਕਮੇਟੀ ਜਿਹੜੀ ਬਣਾਈ ਹੈਗੀ ਆ, ਜਿਹੜੀ ਬਣਾਈ ਹੈਗੀ ਆ। ਦੂਜੀ ਗੱਲ ਸੁਣਨ ਦੀ ਉਹਨਾਂ ਨੇ ਕੀਤੀ ਸੀ ਗੱਲ, ਆਪਾਂ ਸੁਣਨ ਦੀ ਖਾਤਰ ਅਸੀਂ ਉਹਨਾਂ ਨੂੰ ਅੱਜ ਸੱਦੇ ਸੀਗਾ, ਉਹ ਆਏ ਨਹੀਂ ਹੈਗੇ ਆ। ਸੋ ਇਸ ਕਰਕੇ ਬੀਬੀ ਜੀ ਨੂੰ ਆਪ ਸਾਰੀਆਂ ਗੱਲਾਂ ਦਾ ਪਤਾ ਹੈ। ਕੁਛ ਬੀਬੀ ਜੀ ਨੇ ਕਿਹਾ ਸੀ ਮੈਨੂੰ ਪਹਿਲਾਂ ਹੀ, ਹਲੇ ਕੈਂਡੀਡੇਟ ਨਹੀਂ ਅਨਾਊਂਸ ਕੀਤਾ। ਬੀਬੀ ਜੀ ਦੇ ਆਪ ਵੀ ਕਿੰਨੀਆਂ ਹੀ ਉਹਨਾਂ ਦੇ ਇਸਤਰੀ ਵਿੰਗ ਦੀਆਂ ਅਸੀਂ ਤੁਹਾਨੂੰ ਦੇ ਦਿੰਦੇ ਹਾਂ ਕੱਢ ਕੇ ਕਿ ਬੀਬੀ ਜੀ ਸਸਪੈਂਡ ਕਰਦੇ ਰਹੇ ਆ। ਨਾਲ ਨਾਲ ਅਨੁਸ਼ਾਸਨੀ ਕਮੇਟੀ ਬੀਬੀ ਜੀ ਨੇ ਖੁਦ ਬਣਾਈ ਆ ਆਪਦੀ, ਜਿਹੜੀ ਉਹਨਾਂ ਦੀ ਇਸਤਰੀ ਵਿੰਗ ਸੀਗਾ ਉਹਦੇ ਵਿੱਚ ਬੀਬੀ ਜੀ ਦੀ ਵੀ 6 ਮੈਂਬਰੀ ਖੁਦ ਬਣਾਈ ਹੋਈ ਹੈ ਅਨੁਸ਼ਾਸਨੀ ਕਮੇਟੀ। ਮੇਰੇ ਕੋਲ ਉਹ ਵੀ ਹੈਗਾ, ਉਹ ਉਹਨਾਂ ਨੇ ਆਪ, ਹਾਲਾਂਕਿ ਉੱਥੇ ਇਸਤਰੀ ਵਿੰਗ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਹੈ ਕਿ ਅਨੁਸ਼ਾਸਨੀ ਕਮੇਟੀ ਬਣਾਉਣ ਦੀ, ਇੱਕੋ ਹੀ ਬਣਦੀ ਹੁੰਦੀ ਹੈ ਪਾਰਟੀ ਦੀ ਅਨੁਸ਼ਾਸਨੀ ਕਮੇਟੀ। ਪਰ ਬੀਬੀ ਜੀ ਨੇ ਆਪਦੀ ਇਸਤਰੀ ਅਕਾਲੀ ਦਲ ਦੇ ਵਿੱਚ ਵੀ ਇੱਕ ਅਨੁਸ਼ਾਸਨੀ ਕਮੇਟੀ ਬਣਾਈ ਹੋਈ ਸੀ 6 ਮੈਂਬਰੀ। ਸੋ ਇਸ ਕਰਕੇ ਇਹ ਤਾਂ ਬੀਬੀ ਜੀ ਦੇ ਐਵੇਂ ਸਾਰੇ ਬਹਾਨੇ ਨੇ, ਕੋਈ ਇਸ ਗੱਲ ਨਹੀਂ। ਅਸੀਂ ਉਹਨਾਂ ਨੂੰ ਬੜੇ ਸਤਿਕਾਰਯੋਗ ਸੀ, ਉਹ ਆ ਕੇ ਆਪਣੇ ਦਿਲ ਦੀ ਗੱਲ ਦੱਸਦੇ, ਅੱਜ ਆ ਜਾਂਦੇ ਭਾਵੇਂ ਤੁਹਾਡੇ ਸਾਹਮਣੇ, ਤੁਹਾਨੂੰ ਵੀ ਬਾ ਲੈਂਦੇ, ਸਗਾਂ ਬੜਾ ਚੰਗਾ ਹੁੰਦਾ ਖੁੱਲ੍ਹ ਕੇ ਸਾਰੀਆਂ ਗੱਲਾਂ ਕਰਦੇ, ਜਿੰਨੀਆਂ ਕੋਈ ਸੀਗੀਆਂ ਗੱਲਾਂ ਇੱਕ ਦੂਜੇ ਦੇ ਮੂੰਹ 'ਤੇ ਹੁੰਦੀਆਂ। ਸੋ ਇਹ ਸਾਰੀਆਂ ਗੱਲਾਂ ਅਸੀਂ ਜਿੱਥੋਂ ਤੱਕ ਅਸੀਂ ਜਾ ਸਕਦੇ ਸੀ, ਅਸੀਂ ਨਹੀਂ ਸੀ ਚਾਹੁੰਦੇ ਕਿ ਸਾਡੇ ਨਾਲ ਜਿਨ੍ਹਾਂ ਨੇ ਇੰਨਾ ਚਿਰ ਕੰਮ ਕੀਤਾ ਕਿ ਪਾਰਟੀ ਦੇ ਵਿੱਚ ਕੋਈ ਇਹੋ ਜਿਹੀ ਨੌਬਤ ਆਵੇ ਜਿਹਦੇ 'ਚ ਕੋਈ ਸਾਨੂੰ ਕਿਸੇ ਗੱਲੋਂ ਕੋਈ ਕਵੇ ਕਿ ਇੰਨੇ ਸੀਨੀਅਰ ਬੰਦੇ ਨਾਲ ਕਿਸੇ ਕਿਸਮ ਦਾ ਕੋਈ ਧੱਕਾ ਕੀਤਾ ਗਿਆ। ਇਸ ਕਰਕੇ ਸਾਰੇ ਮੌਕੇ ਉਹਨਾਂ ਨੂੰ ਦਿੱਤੇ ਆ। ਪਰ ਕਿਉਂਕਿ ਹੁਣ ਅੱਜ 7 ਤਰੀਕ ਹੋ ਗਈ ਹੈ, ਪਰਸੋਂ ਹੀ ਚੋਣ ਹੈ, ਹੁਣ ਸਾਡੇ ਕੋਲ ਕੋਈ ਚਾਰਾ ਹੀ ਨਹੀਂ ਹੈਗਾ ਵੀ ਕਾਰਵਾਈ ਕਰਨ ਤੋਂ ਸਿਵਾਏ, ਸਾਡੇ ਕੋਲ ਕੋਈ ਚਾਰਾ ਨਹੀਂ ਹੈਗਾ। ਹੁਣ ਸਾਨੂੰ ਜਿਹੜੀ ਕਾਰਵਾਈ ਉਹ ਕਰਨੀ ਪੈਣੀ ਹੈ, ਅਤੇ ਸੋ ਕਾਰਵਾਈ ਅਸੀਂ ਜਿਹੜੀ ਕਮੇਟੀ ਬੈਠੀ ਹੈ ਸਾਰੀ, ਮਨਤਾਰ ਸਿੰਘ ਬਰਾੜ ਸਾਡੇ ਨਾਲ, ਉਹਨਾਂ ਨਾਲ ਗੱਲ ਸਾਡੀ ਅੱਜ ਫੋਨ 'ਤੇ ਹੋ ਗਈ ਹੈ। ਕੱਲ੍ਹ ਹੀ ਉਹਨਾਂ ਨੇ ਸਮਰਥਾ ਜ਼ਾਹਰ ਕਰਤੀ ਸੀ ਕਿ ਕੱਲ੍ਹ ਮੈਥੋਂ ਸ਼ਾਇਦ ਨਹੀਂ ਆਇਆ ਜਾਣਾ, ਉਹਨਾਂ ਦੇ ਕੋਈ ਜ਼ਰੂਰੀ, ਉਹਨਾਂ ਦਾ ਕੋਈ ਮੈਨੇਜਰ ਦੀ ਡੈਥ ਹੋ ਗਈ ਸੀ, ਉਹਦੇ ਕਰਕੇ ਉਹ ਨਹੀਂ ਆ ਸਕੇ। ਸੋ ਅੱਜ ਜਿਹੜਾ ਅਸੀਂ ਫੈਸਲਾ ਕੀਤਾ, ਸਾਰਾ ਜਿਹੜਾ ਬੈਠ ਕੇ ਕੀਤਾ ਫੈਸਲਾ, ਉਹ ਹੈ ਕਿ ਬੀਬੀ ਜੀ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ। ਪਾਰਟੀ ਦੇ ਵਿੱਚੋਂ ਉਹਨਾਂ ਦਾ ਜਿਹੜੀਆਂ ਸੇਵਾਵਾਂ ਉਹ ਸਾਰੀਆਂ ਮੁੱਢਲੀ ਮੈਂਬਰਸ਼ਿਪ 'ਤੇ ਉਹਨਾਂ ਨੂੰ ਖਾਰਜ ਕਰ ਦਿੱਤਾ ਗਿਆ, ਉਹਨਾਂ ਦੀਆਂ ਸਾਰੀਆਂ ਸੇਵਾਵਾਂ ਪਾਰਟੀ ਦੇ ਵਿੱਚੋਂ ਖਤਮ ਕਰਤੀਆਂ। ਅੱਜ ਤੋਂ ਬਾਅਦ ਪਾਰਟੀ ਦਾ ਬੀਬੀ ਜਗੀਰ ਕੌਰ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਉਹ ਸਾਡੇ ਮੈਂਬਰ ਨੇ, ਨਾ ਉਹ ਅਕਾਲੀ ਦਲ ਦੇ ਵਿੱਚ ਨੇ। ਅਤੇ ਸਾਰੇ ਅਸੀਂ ਮੈਂਬਰਾਂ ਨੂੰ ਵੀ ਅਪੀਲ ਕਰਾਂਗੇ ਕਿ ਕਿਸੇ ਕਿਸਮ ਦੀ ਵੀ ਕੋਈ ਗੱਲਬਾਤ ਬੀਬੀ ਜੀ ਨਾਲ, ਕਿਸੇ ਕਿਸਮ ਦੀ ਵੀ ਗੱਲਬਾਤ ਜਾਂ ਨੇੜਤਾ ਰੱਖਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸਿਆਸੀ ਦੇ ਤੌਰ 'ਤੇ ਕੋਈ ਗੱਲ ਉਹਨਾਂ ਦੇ ਨਾਲ ਬਿਲਕੁਲ ਨਾ ਕਿਸੇ ਕਿਸਮ ਦੀ ਕੀਤੀ ਜਾਵੇ। ਉਹ ਪਾਰਟੀ ਦੇ ਹੁਣ ਆਪਣੇ ਮੈਂਬਰ ਨਹੀਂ ਰਹੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ। ਇੱਕ ਮਿੰਟ, ਹਾਂ ਤੁਸੀਂ, ਹਾਂ ਕੁਛ ਬਲਟੋਆ ਸਾਹਿਬ ਕਹਿਣਾ ਚਾਹੁੰਦੇ ਹੋ? ਕੁਛ ਬੇਨਤੀ ਹੈ ਜੀ, ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਸਿਚੁਏਸ਼ਨ ਹੈ, ਕੀ ਹਾਲਾਤ ਪੈਦਾ ਹੋਏ, ਬੀਬੀ ਜੀ ਨੇ ਪਾਰਟੀ ਵਿਰੋਧੀ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ, ਜੋ ਉਹਨਾਂ ਦੀਆਂ ਪਾਰਟੀ ਵਿਰੋਧੀ ਗਤੀਵਿਧੀਆਂ ਰਹੀਆਂ ਨੇ, ਰੋਕਣ ਦੇ ਬਾਵਜੂਦ, ਹੱਥ ਜੋੜਨ ਦੇ ਬਾਵਜੂਦ, ਸਮਝਾਉਣ ਦੇ ਬਾਵਜੂਦ, ਅਗਲੇ ਬੰਨਿਓਂ ਹਿੰਡ ਕਰਕੇ ਅੜ ਕੇ ਜਿਹੜਾ ਦਾਅਵਾ ਕਰਨਾ, ਅਤੇ ਆਪਦੇ ਜਿਹੜਾ ਆ ਉਮੀਦਵਾਰਤਾ ਤੋਂ ਪਿੱਛੇ ਨਾ ਹਟਣਾ, ਉਹਦੇ ਬਾਰੇ ਜੋ ਫੈਸਲਾ ਲਿਆ ਗਿਆ ਕਿ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕੀਤਾ ਜਾਂਦਾ ਆ, ਉਹ ਚੇਅਰਮੈਨ ਸਾਹਿਬ ਨੇ ਕਮੇਟੀ ਦਾ ਜੋ ਸਰਬਸੰਮਤੀ ਨਾਲ ਫੈਸਲਾ ਹੈ ਉਹ ਐਲਾਨ ਕਰ ਦਿੱਤਾ ਹੈ। ਹੁਣ ਗੱਲ ਇਹ ਹੈ ਕਿ ਬੜੇ ਦੁੱਖ ਦੀ ਗੱਲ ਹੈ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹੜੀ ਸਿੱਖਾਂ ਦੀ ਇੱਕ ਧਾਰਮਿਕ ਸਰਵਉੱਚ ਬਾਡੀ ਹੈ, ਅਤੇ ਜਿਹਦੇ ਵਿੱਚ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਹੋਰ ਨੂੰ ਦਖਲਅੰਦਾਜ਼ੀ ਦਾ ਕੋਈ ਅਧਿਕਾਰ ਨਹੀਂ ਅਤੇ ਨਾ ਦੇਣੀ ਚਾਹੀਦੀ ਹੈ। ਸਮੇਂ ਸਮੇਂ 'ਤੇ ਚਾਹੇ ਇੰਦਰਾ ਗਾਂਧੀ ਨੇ ਵੀ ਕੋਸ਼ਿਸ਼ ਕੀਤੀ, ਹੋਰ ਵੀ ਸ਼ਕਤੀਆਂ ਨੇ ਕੀਤੀ, ਪਰ ਉਹਦਾ ਕਦੇ ਲਾਭ ਨਹੀਂ ਹੋਇਆ। ਪਰ ਦੁੱਖ ਹੁਣ ਇਸ ਗੱਲ ਦਾ ਆ ਕਿ ਜਿਹੜੀ ਐਤਕਾਂ ਦੀ ਚੋਣ ਹੋ ਰਹੀ ਹੈ, ਇਹਦੇ 'ਚ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਾਲ ਸੰਬੰਧਿਤ ਕੁਝ ਆਗੂ ਨੇ, ਜਿਨ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਨੇ, ਉਹ ਸ਼ਰੇਆਮ ਜਿਹੜਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਸੰਪਰਕ ਕਰ ਰਹੇ, ਉਹ ਸੰਪਰਕ ਹੀ ਨਹੀਂ ਕਰ ਰਹੇ, ਲਾਲਚ ਵੀ ਦੇ ਰਹੇ। ਔਰ ਅਸੀਂ ਪਹਿਲੇ ਦਿਨ ਵੀ ਦਾਅਵਾ ਕੀਤਾ ਸੀਗਾ, ਅਤੇ ਫਿਰ ਕਈ ਵਾਰ ਸਬੂਤ ਮੰਗ ਲਏ ਜਾਂਦੇ ਆ ਕਿ ਸਬੂਤ ਦਿਓ ਜੀ, ਤੁਸੀਂ ਵੈਸੇ ਗੱਲ ਕਰ ਦਿੰਦੇ ਜੇ, ਉਹ ਅਸੀਂ ਸਬੂਤ ਵੀ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਦੂਜੀ ਗੱਲ ਜਿਹੜੀ ਹੈ, ਕੱਲ੍ਹ ਬੀਬੀ ਜੀ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੈ, ਇੱਕ ਵੀ
ਜਿਹੜਾ ਆ ਅਕਾਲੀ ਦਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਉਹਨਾਂ ਦੇ ਨਾਲ ਨਹੀਂ ਬੈਠਾ। ਜੇ ਬੈਠਾ ਆ ਤਾਂ ਕਾਂਗਰਸੀ ਆਗੂ ਉਹਨਾਂ ਦੇ ਨਾਲ ਬੈਠਾ ਜਿਹੜਾ ਖੱਬੇ ਹੱਥ ਪਰਮਜੀਤ ਸਿੰਘ ਰਾਏਪੁਰ ਹੈ। ਹੁਣ ਤੁਸੀਂ ਇੱਥੋਂ ਹਿਸਾਬ ਲਾ ਸਕਦੇ ਜੇ ਕਿ ਇੱਕ ਬੰਨੇ ਭਾਰਤੀ ਜਨਤਾ ਪਾਰਟੀ ਦੇ ਕੁਝ ਆਗੂ ਜਿਹੜੇ ਨੇ ਉਹ ਸ਼ਰੇਆਮ ਜਿਹੜਾ ਆ ਬੀਬੀ ਜੀ ਦੀ ਸਪੋਰਟ ਕਰ ਰਹੇ ਨੇ, ਮਦਦ ਕਰ ਰਹੇ ਨੇ, ਲਾਲਚ ਦੇ ਰਹੇ ਨੇ, ਅਤੇ ਦੂਜੇ ਬੰਨੇ ਜਿਹੜੇ ਕਾਂਗਰਸੀ ਆਗੂ ਨੇ ਉਹ ਬੀਬੀ ਜੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਜਿਹੜੀ ਅਹਿਮ ਪ੍ਰੈਸ ਕਾਨਫਰੰਸ ਹੋਈ ਆ ਉਹਦੇ ਵਿੱਚ ਬੈਠੇ ਨਜ਼ਰ ਆ ਰਹੇ ਨੇ। ਹੁਣ ਇੱਕ ਅਸੀਂ ਸਟਿੰਗ ਕੀਤਾ ਹੈ, ਸਾਡੇ ਕੋਲ ਹੋਰ ਵੀ ਹੈਗੇ ਹੈ, ਪਰ ਇੱਕ ਅਹਿਮ ਸਟਿੰਗ ਹੈ ਜਿਹੜਾ ਉਹ ਹੈ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ, ਸ਼ਾਇਦ ਤੁਸੀਂ ਵੀ ਨਾਂ ਸੁਣਿਆ ਹੋਣਾ ਆ, ਵੱਡਾ ਨਾਂ ਆ ਪ੍ਰੋਫੈਸਰ ਸਰਚਾਂਦ ਸਿੰਘ ਖਿਆਲਾ। ਉਹ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ ਔਰ ਉਹ ਪਿਛਲੇ ਦਿਨਾਂ ਤੋਂ ਲਗਾਤਾਰ ਮੈਂਬਰਾਂ ਨਾਲ ਸੰਪਰਕ ਕਰ ਰਹੇ ਨੇ, ਭਾਰਤੀ ਜਨਤਾ ਪਾਰਟੀ ਦੇ ਉੱਚ ਜਿਹੜੇ ਹੈਗੇ ਨੇ ਆਗੂ ਉਹਨਾਂ ਦੇ ਨਾਲ ਗੱਲ ਕਰਵਾ ਰਹੇ ਨੇ। ਔਰ ਉਹਦੇ 'ਚ ਫਿਰ ਕੀ ਹੈ ਕਿ ਗੱਲ ਕਰਾਉਂਦੇ ਨੇ ਜਦੋਂ ਜਾ ਕੇ ਆਪਦੇ ਨੰਬਰ ਤੋਂ, ਕਿਆ ਗੱਲ ਕਰੋ ਜੀ। ਹੁਣ ਕੀ ਹੋਇਆ ਕਿ ਸਾਡੇ ਇੱਕ ਮੈਂਬਰ ਨੇ ਬੜੇ ਸਤਿਕਾਰਤ ਨੇ, ਉਹ ਐਸ ਜੀ ਪੀ ਸੀ ਦੇ ਅਹੁਦੇਦਾਰ ਵੀ ਰਹੇ ਨੇ, ਸਰਦਾਰ ਸੁਰਜੀਤ ਸਿੰਘ ਭਿੱਟੇਵਿੰਡ, ਉਹਨਾਂ ਨਾਲ ਵੀ ਸੰਪਰਕ ਕੀਤਾ ਗਿਆ ਪ੍ਰੋਫੈਸਰ ਸਰਚਾਂਦ ਸਿੰਘ ਵੱਲੋਂ। ਉਹਨਾਂ ਨੂੰ ਲਗਾਤਾਰ ਫੋਨ ਕਰ ਰਹੇ ਸੀ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ, ਮਿਲਣਾ ਚਾਹੁੰਦਾ ਹਾਂ, ਉਹਨਾਂ ਨੇ ਟਾਈਮ ਨਾ ਦਿੱਤਾ। ਮੇਰੇ ਨਾਲ ਸਰਦਾਰ ਸੁਰਜੀਤ ਸਿੰਘ ਭਿੱਟੇਵਿੰਡ ਹੋਰਾਂ ਨੇ ਇਹ ਸਾਰੀ ਜਿਹੜੀ ਸਿਚੁਏਸ਼ਨ ਹੈ ਉਹ ਮੇਰੇ ਨਾਲ ਉਹਨਾਂ ਨੇ ਸਾਂਝੀ ਕੀਤੀ, ਅਤੇ ਮੈਂ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਦਾ ਜਿਹੜੀ ਸਾਰੀ ਆ ਰਿਕਾਰਡਿੰਗ ਕਰੋ, ਸਟਿੰਗ ਕਰੋ, ਜਦੋਂ ਇਹ ਸਾਰਾ ਕੁਝ ਚੱਲ ਰਿਹਾ ਆ ਤਾਂ ਫਿਰ ਆਪਾਂ ਪਿੱਛੇ ਕਿਉਂ ਹਟਦੇ ਹਾਂ। ਫਿਰ ਉਹਨਾਂ ਨੇ ਕੱਲ੍ਹ 6 ਤਰੀਕ ਨੂੰ ਸਵੇਰੇ 9:15 ਵਜੇ ਆਪਦੇ ਮੋਬਾਈਲ ਨੰਬਰ 9800290094 'ਤੇ 9000094 'ਤੇ 94 ਤੋਂ ਫੋਨ ਕੀਤਾ, ਪ੍ਰੋਫੈਸਰ ਸਰਚਾਂਦ ਸਿੰਘ ਦੇ ਪਰਸਨਲ ਨੰਬਰ 'ਤੇ 9780135552 'ਤੇ। ਉਹਦੇ ਵਿੱਚ ਜਿਹੜੀ ਬੜੇ ਤਰੀਕੇ ਦੇ ਨਾਲ ਸਰਦਾਰ ਸੁਰਜੀਤ ਸਿੰਘ ਭਿੱਟੇਵਿੰਡ ਹੋਰਾਂ ਵੱਲੋਂ ਜੋ ਗੱਲਬਾਤ ਕੀਤੀ ਗਈ ਅਤੇ ਅਗਲੇ ਬੰਨੇ ਉਹ ਜੋ ਜਵਾਬ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਸਰਦਾਰ ਇਕਬਾਲ ਸਿੰਘ ਲਾਲਪੁਰਾ ਹੋਰਾਂ ਦਾ ਵੀ ਜ਼ਿਕਰ ਕੀਤਾ ਔਰ ਉਹਨਾਂ ਦੀ ਮੰਸ਼ਾ ਜ਼ਾਹਰ ਕੀਤੀ ਔਰ ਉਹਨਾਂ ਨੇ ਮਿਲਾਉਣ ਦੀਆਂ ਗੱਲਾਂ ਕੀਤੀਆਂ। ਸਰਦਾਰ ਸੁਰਜੀਤ ਸਿੰਘ ਭਿੱਟੇਵਿੰਡ ਨੇ ਪੈਸੇ ਦੀ ਗੱਲ ਕੀਤੀ, ਉਹਨਾਂ ਕਿਹਾ ਕਿ ਪੈਸੇ ਦਾ ਫਿਕਰ ਨਾ ਕਰੋ। ਇਹ ਜਿਹੜੀਆਂ ਗੱਲਾਂ ਨੇ ਸਾਰੀਆਂ ਇਸ ਰਿਕਾਰਡਿੰਗ 'ਚ ਹੈ, ਉਹ ਮੈਂ ਸੁਣਾਉਣ ਲੱਗਾ, ਉਹ ਸਾਰੇ ਸੁਣ ਲਿਆ ਜੀ। ਅਸਲ ਅੱਜ ਫੋਨ ਵੀ ਜ਼ਿਆਦਾ ਆਉਂਦੇ ਆ ਨਾ। ਓਏ ਖਾਸਾ, ਓਏ ਫਤਿਹ ਭਾਜੀ, ਠੀਕ ਹੋ ਭਾਜੀ? ਸਤਿ ਸ੍ਰੀ ਅਕਾਲ ਮਾਪੁਰਖ, ਵਧੀਆ ਵਧੀਆ। ਸਪੀਕਰ ਉਪਰ ਜਾਂ ਚੜ੍ਹਦੀ ਕਰਾ ਚਾਹੀਦੀ ਗੁਰਸਾਹਿਬ ਜੀ ਭਾਜੀ। ਹੋਰ ਬਹੁਤ ਵਧੀਆ, ਮੈਂ ਵਧੀਆ ਭਾਜੀ। ਬੀਬੀ ਦਾ ਮੁਰਗਾ ਫੋਨ ਕਿਉਂ ਨਹੀਂ ਆਇਆ? ਕਿੱਥੇ ਜਾ ਰਹੀ ਆ? ਆ ਜਾਏਗਾ, ਕੋਈ ਗੱਲ ਨਹੀਂ, ਚਲੀ ਆਇਆ ਤਾਂ ਮੈਂ ਕਹਿ ਦੇਣਾ ਜੀ ਵੀਰ ਉਹਨਾਂ ਨੂੰ। ਮੈਂ ਆਪਣੇ ਲੈਵਲ ਚੱਲਿਆ ਮੈਂ ਹੋਰ ਵੀ ਹੈਗੇ ਆ ਤੇ ਜਿਸ ਲਾਲਪੁਰਾ ਸਾਹਿਬ ਨੂੰ ਜਲੰਧਰ ਹੀ ਪਿਆ।
ਬਹੁਤ ਵਧੀਆ ਕੀਤਾ, ਕੋਈ ਗੱਲ ਨਹੀਂ। ਤੁਸੀਂ ਮੈਂ ਤੁਹਾਡੀ ਫੋਨ ਤੇ ਗੱਲ ਕਰਵਾ ਦੇਣਾ, ਜੇ ਕਹੋ ਤਾਂ ਕੱਲ ਨੂੰ ਆਪਾਂ ਅੱਜ ਭਾਵੇਂ ਜਦੋਂ ਮਰਜ਼ੀ ਕਹੋਗੇ ਆਪਾਂ ਚੜ੍ਹ ਦਿੱਲੀ ਚਲੇ ਜਾਵਾਂਗੇ। ਦੂਜੀ ਗੱਲ ਕੱਲ ਨੂੰ ਕੱਲ ਸੱਤ ਆ ਨਾ ਜੀ, ਕੱਲ ਹੈਗੀ ਆ ਸੱਤ ਆ ਛੇ ਆ ਕੱਲ ਨੂੰ ਪੀ ਐਮ ਸਾਹਿਬ ਦਾ ਪ੍ਰੋਗਰਾਮ ਕਰੇਗਾ ਉਹਨਾਂ ਦੇ ਖੰਡਪਾਠ ਸਾਹਿਬ ਦਾ ਪ੍ਰੋਗਰਾਮ ਨੇ ਗੁਰੂ ਪ੍ਰੋਗਰਾਮ ਬਣਾਉਣਾ ਉੱਥੇ ਕੱਲ ਸ਼ਾਮ ਨੂੰ। ਅੱਛਾ, ਪਰ ਉੱਥੇ ਤੁਹਾਡਾ ਠੀਕ ਨਹੀਂ ਰਹੇਗਾ ਨਾ? ਨਹੀਂ ਉੱਥੇ ਮੇਰਾ ਠੀਕ ਨਾ ਨਾ ਕਿਉਂਕਿ ਕਈਆਂ ਨੇ ਉੱਥੇ ਆਉਣਾ, ਕਈਆਂ ਨੇ ਜਾਣਾ। ਤੁਸੀਂ ਦੱਸਿਓ ਮੈਨੂੰ ਜਿਵੇਂ ਤੁਹਾਡਾ ਬਣਾ ਲਾਂਗੇ ਪ੍ਰੋਗਰਾਮ, ਮੈਂ ਫਿਰ ਅੱਜ ਦੁਪਹਿਰ ਤੋਂ ਬਾਅਦ ਨੂੰ ਬਣਾ ਲਿਆ। ਤੁਸੀਂ ਬਣਾ ਲਓ, ਕੋਈ ਗੱਲ ਨਹੀਂ। ਉੱਧਰ ਮੈਂ ਤਾਂ ਕੱਲ ਨੂੰ ਜਾਣਾ ਸੀ ਉੱਥੇ ਐਤਕੀ ਨਾਲੇ ਦਾ ਪਾਕਿਸਤਾਨ ਗਰੁੱਪ ਉੱਥੇ। ਅੱਛਾ, ਚੱਲਣ ਕਦੋਂ? ਕਰ ਕਰ ਭਾਜੀ ਕਹਿੰਦੇ ਕਿ ਚੱਲਣਾ ਉੱਧਰ ਨੂੰ ਹੈ, ਕਰ ਉੱਧਰ ਚੱਲਣਾ। ਨਹੀਂ ਅਸਲ ਚ ਕੱਲ ਨੂੰ ਬਣਾਇਆ ਸੀ ਬੀਜੇਪੀ ਵੱਲੋਂ ਕਿ ਚੱਲ ਦਰਬਾਰ ਉੱਥੇ ਕਰਤਾਰਪੁਰ ਮੱਥਾ ਟੇਕ ਜਾਈਏ। ਅੱਛਾ, ਉਸ ਤੋਂ ਮੇਰੀ ਜ਼ਿੰਮੇਵਾਰੀ ਕਰਤੀ ਉੱਥੇ ਕਿ ਤੁਸੀਂ ਸਨਮਾਨ ਤੋਂ ਕਰਵਾਉਣਾ ਸਾਰਿਆਂ ਦਾ। ਅੱਛਾ ਅੱਛਾ ਅੱਛਾ, ਠੀਕ ਹੋ ਜੀ। ਇੱਕ ਮਿੰਟ ਹੋਰ। ਹੈਲੋ, ਹੁਣ ਮੇਰਾ ਖਿਆਲ ਹੈ ਕਿ ਜਿੰਨਾ ਸਾਡਾ ਸਤਿਕਾਰ ਅਤੇ ਮੀਡੀਆ ਹੈ, ਸਿੱਖ ਜਗਤ ਹੈ ਜਾਂ ਪੰਜਾਬ ਹੈ ਜਾਂ ਦੁਨੀਆ ਭਰ ਦੇ ਲੋਕਾਂ ਨੂੰ ਸਪਸ਼ਟ ਹੋ ਗਿਆ ਕਿ ਕਿਹੜੀਆਂ ਤਾਕਤਾਂ ਬੀਬੀ ਜੀ ਦੇ ਮਗਰ ਖੜੋਤੀਆਂ ਅਤੇ ਬੀਬੀ ਜੀ ਬਹਿੰਦੇ ਕਿਉਂ ਨਹੀਂ, ਉਹ ਤਾਕਤਾਂ ਤੁਹਾਡੇ ਸਾਹਮਣੇ ਜਿਹੜਾ ਉਹ ਅਸੀਂ ਨੰਗੀਆਂ ਕਰਤੀਆਂ ਨੇ। ਔਰ ਬੀਬੀ ਜੀ ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਕਿ ਮੈਂ ਹੁਣ ਤੱਕ ਬਾਦਲਾਂ ਦੇ ਪਰਦੇ ਢੱਕਦੀ ਰਹੀ ਜੀ, ਕਿੱਥੋਂ ਲਿਆਂਦੇ ਸਵਾਗ ਜਿਹੜਾ ਹੁੰਦਾ ਪਰਦਾ ਢੱਕਣ ਵਾਲਾ? ਬੀਬੀ ਜੀ ਪਰਦੇ ਤਾਂ ਤੁਹਾਡੇ ਪਾਰਟੀ ਢੱਕਦੀ ਰਹੀ ਹੈ, ਅਤੇ ਉਹ ਪਰਦੇ ਢੱਕਣ ਦੀ ਖਾਤਰ ਪਾਰਟੀ ਨੂੰ ਬੜਾ ਕੁਛ ਸੁਣਨਾ ਪਿਆ ਆ। ਜੋ ਕੁਛ ਪਾਰਟੀ ਨੇ ਤੁਹਾਡੇ ਪਰਦੇ ਢੱਕਦਿਆਂ ਇਸ ਕਰਕੇ ਕਿ ਤੁਸੀਂ ਸੀਨੀਅਰ ਜੇ ਬੜੇ ਲੰਬੇ ਸਮੇਂ ਤੋਂ ਜੇ, ਅਤੇ ਤੁਹਾਡੇ ਨਾਲ ਨਿਭਦੇ ਰਹੇ ਖੜਦੇ ਰਹੇ, ਅਤੇ ਜੋ ਕੁਛ ਪਾਰਟੀ ਨੂੰ ਤੁਹਾਡੀ ਖਾਤਰ ਬਰਦਾਸ਼ਤ ਕਰਨਾ ਪਿਆ ਸੁਣਨਾ ਪਿਆ, ਅਤੇ ਮੇਰਾ ਖਿਆਲ ਇਹ ਵੀ ਇੱਕ ਇਤਿਹਾਸ ਹੀ ਹੈ। ਅਤੇ ਮੈਂ ਇਹ ਵੀ ਦੱਸਦਾ ਜੀ, ਪਾਰਟੀ ਦੇ ਵਰਕਰ ਦੀ ਆਵਾਜ਼ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਵੀ ਬੈਠੇ ਹੈ, ਜਿਹੜੀ ਆਮ ਸਿੱਖ ਜਗਤ ਹੈ ਉਹ ਵੀ ਕਹਿੰਦੇ ਆ ਕਿ ਭਾਵੇਂ ਕਿਸੇ ਕਾਰਨ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਕਦਮ ਚੁੱਕਿਆ ਆ, ਪਰ ਬਹੁਤ ਨੇਕ ਕਦਮ ਚੁੱਕਿਆ ਆ। ਭਾਵੇਂ ਕਿ ਅਸੀਂ ਅਖੀਰ ਤੱਕ ਮੌਕਾ ਦਿੱਤਾ, ਅਸੀਂ ਨਹੀਂ ਸੀ ਚਾਹੁੰਦੇ ਕਿ ਬੀਬੀ ਜੀ ਜਾਣ ਜਾਂ ਬੀਬੀ ਜੀ ਇਸ ਸਥਿਤੀ 'ਚ ਆਉਣ, ਅਸੀਂ ਅਨੁਸ਼ਾਸਨੀ ਕਮੇਟੀ ਜ਼ਰੂਰ ਹੈ, ਅਨੁਸ਼ਾਸਨ ਬਹਾਲ ਕਰਨਾ ਆ, ਪਰ ਅਸੀਂ ਤੋੜਨਾ ਨਹੀਂ ਚਾਹੁੰਦੇ, ਅਸੀਂ ਜੋੜਨਾ ਚਾਹੁੰਦੇ ਸੀ।
पर जिस तरह की भाषा जिस तरह का स्टैंड जिस तरह की हिंड कह दिए बीबी जी ने अख्तियार की तो वो वास्ते फैसला जोड़ा आ जो चेयरमैन साहब ने ऐलान किया वो सारे के सामने है जी। फिर तो आप विरोधी गल कर दी है एक पासे तो कह दिया मेरे खून च अकाली दल है मेरा मैं मरू अकाली मैं जमी अकाली एक पासे कह दी खेड़ा छुट्टिया फिर आप विरोधी गल मेरी एक मंग है जी कि प्रोफेसर सरचांद सिंह ते सरदार इकबाल सिंह लालपुरा दे जिहड़ी फोन कॉल्स ने उन्हां दी डिटेल जिहड़ी आ उह सारी सामने आउणी चाहीदी कि किहड़े किहड़े मैंबरां दे नाल सरदार लालपुरा साहब राबते च लियांदे गए ने और जिहड़े प्रोफेसर सरचांद सिंह ने उन्हां वल्लों कल जिहड़ी है पंजाबी जागरण दे विच आ खबर लगी है लालपुरा साहब दे हक च जिहड़ा श्रोमणी अकाली दल ने उन्हां ते इतराज उठाया सीगा कि लालपुरा साहब संविधान कवदे ते बैठे ने घट गिनतियां दे कमिशन ने ते घट गिनतियां दे विरोधी कदम चुक रहे ने ते राष्ट्रपति साहब नूं कहा सी उन्हां विरुद्ध कार्रवाई करन वास्ते उहदा पक्ष पूरदे होया उन्हां ने प्रोफेसर सरचांद सिंह ने श्रोमणी अकाली दल ते सवाल उठाए सीगे आ उन्हां दी कल दी खबर है पंजाबी जागरण दी। सब तो वड्डी शिकायत तीन सीनियर लीडरां दी कमेटी दी रिपोर्ट है जिहड़ी कि बीबी जी नूं खुद मिल के आए ने बाकी तो चलो जिहड़ियां शिकायतां उह असीं उहनां नूं फिर छोटियां गिण लैंदे आ जो दो मैंबरी कमेटी भेजती पार्टी ने पहला चीमा साहब नूं भेजिया पार्टी के सीनियर मीत प्रधान ने फिर दो मैंबरी कमेटी भेजी उन्होंने भी आके रिपोर्ट देती इदू फिर पार्टी प्रधान ने खुद बेनती की इदू वड्डी होर कि गल रहेगी बाकी तो शिकायत बहुत थले आ जाए देखो आपां कानू इस पासे जाणा ना तो परदे फुल्लना चाहुणे पर गल इह नहीं कि तुहानूं भी पता तो सानूं भी पता कि कुछ सुनना पैंदा रहा है पर पार्टी हिक नाल आ के रखदी रही है इस करके रखदी रहा है तो उह परदे ढकणा ही हुंदा है बाकी अज परदे वाले पासे ना जाइए चार साल का कार्यकाल है खिलाफ तो असीं कोई गल नहीं की ना थोड़े कोले की ना कोई एक्शन लिया ना असीं कहा कि सानूं कोई शिकायत आई है असीं तो कहा ही नहीं किसी साडे वर्कर ने नहीं कहा असीं तो जिहड़ी मौजूदा स्थिति है असीं तो उहदे ते चानना कीता सारा अज दी जिहड़ी स्थिति कई दिनों तो चल रही है पुराने चार साल की काम किए नहीं किए असीं तां कदे नहीं किया कुछ पार्टी चो असीं तां हुण अपने वल्लों छुट्टी करती है हुण बीबी छुट्टी है पक्की नहीं नहीं पक्की छुट्टी प्रशासनिक कमेटी ने जिहड़ा मैनूं निजी तौर ते इत्थे बुलाया गया पर मैनूं इह मुअत्तल करन तों जे पहला मौका दिंदे बेनती कर लिया बुला लिया प्रधान जी ने बुला लिया एदू वड्डी गल की पार्टी प्रधान तो असीं वड्डे नहीं हैगे उन्हां ने बुला लिया बुला के समझाउण की पूरी कोशिश की ना करती उन्होंने फिर असीं भी जिन्ना कुछ साडे बंदे दो बारी बंदे सीनियर बंदे भेजे वह भी उन्होंने गुनाह करती फिर हुण कोई लिखती भी असीं कहता भी जे कोई हैगा तां तुसीं आ गल्लां दसो क्यों फिरदे आ फिर की साडे कोले होर फिर की चारा हुंदा तां फिर पार्टी कोले कोई चारा ही नहीं हुंदा आपणा तुसीं प्रोफेसर सरचांद जी उहनां दी गल कीती आ जिहड़े टकसाल नाल लंबा समां जुड़े रहे अकाली दल नाल वी जुड़े रहे ते इही इतराज बीबी जी वी करदे ने कि जिहड़ा बीजेपी दे नाल अकाली दल दा जिहड़ा बहुत गूढ़ा सांझ रहा है वजीरियां माणियां केंद्र च वी पंजाब च वी होर वी उहदे मण ने बीबी जी की बीजेपी ना गल कर उस ते कोई इतराज नहीं है
ਸਾਨੂੰ ਇਤਰਾਜ਼ ਹੈ ਕਿ ਗੁਰਦੁਆਰਾ ਸਾਹਿਬਾਨ 'ਚ ਦਖਲ ਨਹੀਂ ਦੇਣਾ ਚਾਹੀਦਾ ਕਿਸੇ ਪਾਰਟੀ ਨੂੰ ਵੀ। ਅਸੀਂ ਕੱਲੇ ਬੀਜੇਪੀ ਦੀ ਗੱਲ ਨਹੀਂ ਕੀਤੀ, ਅਸੀਂ ਕਾਂਗਰਸ ਦੀ ਵੀ ਕੀਤੀ ਹੈ, ਨਾਲ ਕਾਂਗਰਸ ਵੀ ਬੈਠਾ ਬੀਬੀ ਜੀ ਦੇ। ਸਾਨੂੰ ਬਾਕੀ ਗੱਲਾਂ ਬਾਤਾਂ ਆਵੇ ਜਾਵੇ ਮਿਲੇ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਗੁਰਦੁਆਰੇ ਗੁਰੂ ਘਰਾਂ ਦੇ ਵਿੱਚ ਜਿਹੜਾ ਹੈਗਾ ਕਿਸੇ ਵੀ ਸਿਆਸੀ ਪਾਰਟੀ ਨੂੰ ਦਖਲ ਨਹੀਂ ਦੇਣਾ ਚਾਹੀਦਾ, ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਅਸੀਂ ਬੀਜੇਪੀ ਨੂੰ ਵੀ ਕਹਿੰਦੇ ਹਾਂ, ਅਸੀਂ ਕਾਂਗਰਸ ਨੂੰ ਵੀ ਕਹਿੰਦੇ ਹਾਂ, ਅਸੀਂ ਆਮ ਆਦਮੀ ਪਾਰਟੀ ਨੂੰ ਵੀ ਕਹਿੰਦੇ ਹਾਂ, ਅਸੀਂ ਸਾਰਿਆਂ ਨੂੰ ਕਹਿੰਦੇ ਹਾਂ। ਗੁਰੂ ਘਰ ਸਿੱਖ ਕੌਮ ਦੀ ਨੁਮਾਇੰਦਾ ਹੈਗੀ ਆ, ਆਪਣੇ ਧਾਰਮਿਕ ਸਾਡੀ ਜਥੇਬੰਦੀ ਆ, ਸਾਰਾ ਗੁਰੂ ਘਰ ਦਾ ਉਹਨਾਂ ਦਾ ਪ੍ਰਬੰਧ ਕਰਦੀ ਹੈ, ਸ਼੍ਰੋਮਣੀ ਕਮੇਟੀ ਐਕਟ ਦੇ ਥੱਲੇ ਬਣੀ ਹੋਈ ਆ, ਉਹਦੇ 'ਚ ਦਖਲਦਾਜ਼ੀ ਨਹੀਂ ਇਹਨਾਂ ਨੂੰ ਕਰਨੀ ਚਾਹੀਦੀ। ਬਾਕੀ ਤਾਂ ਅਸੀਂ ਕਿਸੇ 'ਤੇ ਨਹੀਂ ਕੋਈ ਇਹੋ ਜਿਹੀ ਗੱਲ। ਬੀਬੀ ਜੀ ਇੱਕ ਪਾਸੇ ਤਾਂ ਉਹ ਕਹਿੰਦੇ ਮੇਰਾ ਤਾਂ ਚੰਗਾ ਹੋ ਗਿਆ ਖਿਹੜਾ ਛੁੱਟਿਆ, ਇੱਕ ਪਾਸੇ ਇੱਕ ਸਿਸਟਮ ਹੁੰਦਾ ਬਣਿਆ ਵਾ ਪਾਰਟੀਆਂ ਦਾ, ਅਲੱਗ ਨਹੀਂ ਕਰ ਸਕਦੇ। ਅਸੀਂ ਤਾਂ ਅਲੱਗ ਕਰਤਾ, ਅਸੀਂ ਤਾਂ ਉਹਨਾਂ ਨੂੰ ਪਾਰਟੀ ਚੋਂ ਕੱਢਤਾ, ਹੁਣ ਵੇਖਾਂਗੇ ਕਿਵੇਂ ਪਾਰਟੀ ਦੇ ਵਿੱਚੋਂ ਸੇਵਾ ਕਰਦੇ ਨੇ। ਅਸੀਂ ਤਾਂ ਕੱਢਤਾ ਪਾਰਟੀ ਦੇ ਵਿੱਚੋਂ, ਉਹ ਕਹਿੰਦੇ ਕਰ ਨਹੀਂ ਸਕਦੇ, ਅਸੀਂ ਤਾਂ ਕਰਤਾ। ਕਦੇ ਦੋ ਦੋ ਕੈਂਡੀਡੇਟ ਖੜੇ ਹੋ ਕੇ ਕਦੇ ਗੱਲਾਂ ਚੱਲਦੀਆਂ, ਸਵੇਰੇ ਦੋ ਮੁੱਖ ਮੰਤਰੀ ਖੜੇ ਹੋ ਜਾਣਗੇ, ਸਵੇਰੇ ਦੋ ਪ੍ਰਧਾਨ ਖੜੇ ਹੋ ਜਾਣਗੇ ਅਕਾਲੀ ਦਲ ਦੇ, ਇਹ ਫਿਰ ਕਦੇ ਪਾਰਟੀ ਦੇ ਵਿੱਚ ਡਿਸਿਪਲਿਨ ਚੱਲੂਗਾ? ਫਿਰ ਤਾਂ ਆਪਣਾ ਤਫੜੀ ਦਾ ਮਾਹੌਲ ਪੈਦਾ ਕਰਨਾ, ਜਿਹੜਾ ਮਰਜ਼ੀ ਕਰਾ ਲੈ। ਸਾਰੀਆਂ ਗੱਲਾਂ ਵੈਸੇ ਅਸੀਂ ਦੱਸਤੀਆਂ, ਮੈਂ ਦੁਬਾਰਾ ਦੱਸ ਦਿੰਦਾ, ਤੁਹਾਨੂੰ ਵੀ ਪਤਾ ਸਾਰਾ। ਮੰਨ ਲਿਆ ਵੀ ਨਹੀਂ ਕੀਤਾ ਸੀ, ਪ੍ਰਧਾਨ ਜੀ ਨੇ ਸੱਦ ਕੇ ਕਿਹਾ ਨੀ ਬੀਬੀ ਜੀ ਤੁਸੀਂ ਕੈਂਡੀਡੇਟ ਨਹੀਂ ਹੈਗੇ, ਤੁਹਾਨੂੰ ਕੈਂਡੀਡੇਟ ਪਾਰਟੀ ਨਹੀਂ ਬਣਾਊਗੀ, ਫਿਰ ਕਿਉਂ ਗਏ? ਮੈਨੀਫੈਸਟੋ ਤਾਂ ਸਾਰੀਆਂ ਪਾਰਟੀਆਂ ਕਰਦੀਆਂ ਹੁੰਦੀਆਂ ਨੇ, ਬੜੇ ਵਧੀਆ ਹੁੰਦੇ ਨੇ ਮੈਨੀਫੈਸਟੋ, ਕਦੇ ਕਿਸੇ ਪਾਰਟੀ ਦੇ ਮਾੜੇ ਨਹੀਂ ਹੁੰਦੇ। ਜਦੋਂ ਮੈਨੀਫੈਸਟੋ ਲਾਗੂ ਹੁੰਦੇ ਨੇ ਜਾਂ ਲਾਗੂ ਕਰਨੇ ਪੈਂਦੇ ਨੇ ਉਦੋਂ ਪਤਾ ਲੱਗਦਾ। ਮੈਨੀਫੈਸਟੋ ਤਾਂ ਹਰੇਕ ਬੰਦਾ ਵਧੀਆ ਹੀ ਕਰਦਾ ਹੁੰਦਾ, ਕਦੇ ਮਾੜਾ ਨਹੀਂ ਕਰਦਾ ਹੁੰਦਾ ਮੈਨੀਫੈਸਟੋ। ਜਦੋਂ ਲਾਗੂ ਬੀਬੀ ਹੁਣ ਅੱਜ ਬੀਬੀ ਜੀ ਦੇ ਮੈਨੀਫੈਸਟੋ ਯਾਦ ਆ ਗਏ, 4 ਸਾਲ ਬੀਬੀ ਜੀ ਰਹੇ ਆ, ਉਦੋਂ ਕਿਹੜਾ ਰੋਕਿਆ ਸੀ ਉਹਨਾਂ ਨੂੰ ਕਿਸੇ ਨੇ ਮੈਨੀਫੈਸਟੋ ਨਾ ਲਾਗੂ ਕਰੇ? ਅਸੀਂ ਕਿਹੜਾ ਰੋਕਿਆ ਸੀ ਉਹਨੂੰ? ਕਿਸੇ ਨੇ ਨਹੀਂ ਸੀ ਰੋਕਿਆ। ਦੇਖੋ ਮੈਂ ਜਿਹੜੀ ਹੁਣ ਤੱਕ ਦਾ ਉੱਥੇ ਰਿਕਾਰਡ ਰਿਹਾ, ਆਮ 25 ਦੇ ਆਲੇ ਦੁਆਲੇ ਵੋਟਾਂ ਸਾਡੇ ਉਲਟ ਚੱਲਦੀਆਂ ਨੇ, ਕਦੇ 25, 24, 22, 18, 20, 26 ਇੱਥੇ ਹੁੰਦੀਆਂ, ਇਹ ਤੋਂ ਵੱਧ ਕਦੇ ਹੋਈਆਂ ਨਹੀਂ। 26-27 ਤੱਕ ਹੀ ਰਹਿੰਦਾ ਅੰਕੜਾ, 25 ਦੇ ਆਲੇ ਦੁਆਲੇ ਘੁੰਮਦੀਆਂ ਨੇ। ਸਾਡੇ ਸਮਝ ਦੇ ਵਿੱਚ ਹੁਣ ਵੀ ਜਿਹੜੀਆਂ ਵੋਟਾਂ ਨੇ ਬੀਬੀ ਜੀ ਨੂੰ 20 ਦੇ ਆਲੇ ਦੁਆਲੇ ਪੈਣਗੀਆਂ, 1-2 ਘੱਟ ਹੀ ਹੋ ਸਕਦੀਆਂ ਵਧਦੀਆਂ। ਹਾਂ ਬੀਬੀ ਜੀ ਦਾ 150 ਦਾ ਵੀ ਕਰ ਸਕਦੇ, ਅਸੀਂ ਰੋਕ ਥੋੜ੍ਹਾ ਸਕਦੇ। ਤੁਸੀਂ ਬੀਬੀ ਜੀ ਬਾਰੇ ਕਿਹਾ ਵੀ ਕਾਂਗਰਸ ਪਾਰਟੀ ਜਾਂ ਬੀਜੇ ਪਾਰਟੀ ਜਿਹੜੀ ਬੀਜੇਪੀ ਦੀ ਆ ਵੀ ਗੁਰਦੁਆਰਿਆਂ ਦੇ ਵਿੱਚ ਦਖਲ ਜਿਹੜਾ ਦੇ ਰਹੀ ਹੈ, ਰਾਜਸੀ ਪਾਰਟੀ ਬਾਰੇ ਗੱਲ ਕੀਤੀ ਆ, ਬੀਬੀ ਜੀ ਦਾ ਇਹ ਵੀ ਕਹਿਣਾ ਕੱਲ੍ਹ ਪ੍ਰੈਸ ਕਾਨਫਰੰਸ ਵਿੱਚ ਵੀ ਪੋਲੀਟੀਕਲੀ ਪਾਰਟੀ ਜਿਹੜੀ ਆ ਕੋਈ ਵੀ ਗੁਰਦੁਆਰੇ ਦੇ ਵਿੱਚ ਦਖਲ ਨਹੀਂ ਦੇ ਸਕਦੀ, ਕੀ ਸ਼੍ਰੋਮਣੀ ਅਕਾਲੀ ਦਲ ਪੋਲੀਟੀਕਲ ਪਾਰਟੀ ਆ ਇਹ ਗੁਰਦੁਆਰੇ ਦੇ ਵਿੱਚ ਦਖਲ ਦੇ ਸਕਦੀ? ਉਹ ਚਾਹੁੰਦੀ ਆ ਵੀ ਮੈਂ ਸ਼੍ਰੋਮਣੀ ਕਮੇਟੀ ਨੂੰ ਪੋਲੀਟੀਕਲ ਪਾਰਟੀਆਂ ਤੋਂ ਆਜ਼ਾਦ ਕਰਵਾਉਣਾ ਚਾਹੁੰਦੀ ਆ, ਧਰਮ ਪਹਿਲਾਂ ਰਾਜਨੀਤੀ ਬਾਅਦ ਵਿੱਚ। ਉਹ ਆਪਾਂ ਨੂੰ ਹੁਣ ਪਤਾ ਲੱਗ ਜੂ, ਸਿਆਸਤ ਛੱਡ ਕੇ ਚਲਾਊਗੀ ਜਦੋਂ ਗੱਲ, ਉਦੋਂ ਪਤਾ ਲੱਗ ਜੂ। ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਜੇ ਕਾਂਗਰਸ ਪਾਰਟੀ ਨੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨੀਆਂ ਤਾਂ ਲੜੇ ਸਿੱਧੇ ਹੋ ਗਏ, ਆਮ ਆਦਮੀ ਪਾਰਟੀ ਨੇ ਲੜਨੀਆਂ ਲੜੇ, ਬੀਜੇਪੀ ਨੇ ਲੜਨੀਆਂ ਲੜਨ ਸਿੱਧੇ ਹੋ ਗਏ, ਅਸੀਂ ਕਦੋਂ ਉਠਾਉਂਦੇ ਹਾਂ? ਅਸੀਂ ਅਕਾਲੀ ਦਲ ਟਿਕਟਾਂ ਦਿੰਦੇ ਹਾਂ, ਉਹਦੇ ਬੰਦਿਆਂ ਨੂੰ ਜਿਤਾਉਂਦੇ ਹਾਂ, ਸਾਡੀਆਂ ਟਿਕਟਾਂ 'ਤੇ ਚੋਣਾਂ ਲੜਦੇ ਨੇ ਬੰਦੇ, ਅਸੀਂ ਦੂਜਿਆਂ ਨੂੰ ਕਿਹੜਾ ਬੰਦੀ ਲਾਈ ਹੁੰਦੀ ਹੈ? ਸਿੱਧੇ ਹੋ ਕੇ ਲੜਨ ਮੈਦਾਨ ਦੇ ਵਿੱਚ, ਉਹਨਾਂ 'ਤੇ ਕਿਹੜਾ ਹੁਣ ਕਿਹੜਾ ਬੰਦੀ ਹੈ ਕਿਸੇ 'ਤੇ? ਚੋਣ ਲੜਨ 'ਤੇ ਕਿਸੇ 'ਤੇ ਬੰਦੀ ਨਹੀਂ, ਭਾਵੇਂ ਕੋਈ ਪਾਰਟੀ ਲੜ ਲਏ ਚੋਣਾਂ, ਅਸੀਂ ਕਿਹੜਾ ਉਹਨਾਂ 'ਤੇ ਬੰਦੀ ਲਾਉਂਦੇ ਹਾਂ? ਨਾ ਅਸੀਂ ਬੰਦੀ ਲਾ ਸਕਦੇ ਹਾਂ, ਉਹ ਵੀ ਲੜ ਸਕਦੇ ਨੇ। ਧਾਰਮਿਕ ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਤਾਂ ਵੇਖੋ ਹੈ ਹੀ ਧਾਰਮਿਕ ਪਾਰਟੀ ਦੇ ਤੌਰ 'ਤੇ ਚੱਲਿਆ ਸ਼ੁਰੂ ਦੇ ਵਿੱਚੋਂ, ਸਾਡੇ ਤਾਂ ਗੁਰੂਆਂ ਨੇ ਧਰਮ ਅਤੇ ਰਾਜਨੀਤੀ ਇਕੱਠੀ ਰੱਖੀ ਹੈ, 6ਵੇਂ ਪਾਤਸ਼ਾਹ ਨੇ 2 ਤਲਵਾਰਾਂ ਪਹਿਨੀਆਂ, ਮੀਰੀ ਅਤੇ ਪੀਰੀ ਦੀਆਂ ਦੋਨੇ ਉਹਨਾਂ ਨੇ, ਉਹ ਤਾਂ ਸਾਡਾ ਤਾਂ ਸ਼ੁਰੂ ਤੋਂ ਇਕੱਠਾ ਚੱਲਦਾ ਬਣੇ ਸੀ। ਹਾਂ ਇਹ ਤਾਂ ਇੱਕ ਜੀ ਅਕਾਲੀ ਦਲ ਬਣਿਆ ਹੀ ਸ਼੍ਰੋਮਣੀ ਕਮੇਟੀ ਦੀ ਰਾਖੀ ਵਾਸਤੇ ਸੀ। ਸਭ ਤੋਂ ਵੱਡੀ ਗੱਲ ਤਾਂ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੀ ਅਕਾਲ ਤਖਤ ਸਾਹਿਬ 'ਤੇ ਸਿਰਜਿਆ ਗਿਆ ਸੀਗਾ, ਸਿੱਖ ਹੱਕਾਂ ਅਤੇ ਹਿੱਤਾਂ ਲਈ, ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਾਸਤੇ। ਇਹ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ। ਦੂਜੀ ਗੱਲ, ਜਿਹੜੀ ਬੀਬੀ ਜੀ ਨੇ ਕੱਲ੍ਹ ਜਿਹੜਾ ਆਪਦਾ ਚੋਣ ਮੈਨੀਫੈਸਟੋ ਜਾਰੀ ਕੀਤਾ, ਉਹ 'ਚ ਸਭ ਤੋਂ ਵੱਡੀ ਗੱਲ ਕੀਤੀ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਲਾਗੂ ਕਰੂੰਗੀ। ਮੈਂ ਤੁਹਾਨੂੰ ਹੁਣ 12 ਮਾਰਚ 2000 ਦਾ ਹੁਕਮਨਾਮਾ ਹੈ ਗਿਆਨੀ ਪੂਰਨ ਸਿੰਘ ਹੋਰਾਂ ਦਾ, ਜਿਹੜੇ ਜਿਹ 'ਚ ਉਹਨਾਂ ਨੇ ਬੀਬੀ ਨੂੰ ਛੇਕਿਆ ਹੋਇਆ ਸੀਗਾ, ਪੰਥ 'ਚੋਂ ਛੇਕਤਾ ਸੀਗਾ, ਅਤੇ ਹੁਕਮ ਕੀਤਾ ਸੀ ਕਿ ਬੀਬੀ ਜੀ 12 ਮਾਰਚ 2000 ਨੂੰ ਆਣ ਕੇ ਪੇਸ਼ ਹੋਣ, ਅਤੇ ਬੀਬੀ ਜੀ ਜਾਂਦੇ ਹੀ ਨਹੀਂ ਸੀਗੇ। ਫਿਰ
सरदार प्रकाश सिंह बादल ने समुची पार्टी ने कहा कि श्री अकाल तख्त साहब तो सिरजी हुई पार्टी है, तुसीं उहदे वल्लों श्रोमणी गुरद्वारा प्रबंधक कमेटी के प्रधान जे जे श्रोमणी गुरद्वारा प्रबंधक कमेटी का प्रधान ही श्री अकाल तख्त साहब के सामने नहीं जाऊगा तो फिर कौन जाऊगा। धक्क धका के बीबी जी नूं भेजिया गया, हाँ जी, बेनतियां कर करके, और बीबी जी उत्थे जांदे ने, जथेदार साहब उडीक करदे ने, ते जिहड़ा भी पंथ चों छेकिया हुंदा आ जिहदे विरुद्ध कार्रवाई चल रही हुंदी है ते जदों पेश हुंदा ते फिर उपर नहीं जा सकदा, वो सामने खड़ता है जिहड़ी फसील है तख्त साहब की। पर बीबी जी पौड़ियां चढ़ के उपर गए ते मत्था टेकिया, जथेदार साहब के सामने हाथ भी नहीं जोड़े ते सीधे दे सीधे थले उतरा। फिर वो बारे जथेदार ज्ञानी पूरन सिंह होर ने सब प्रकाश सिंह बादल होर जी चिट्ठी है वह 13 मार्च में लिखी कि ताडे यतना के बावजूद बीबी ने आ चंद चाड़िया है। तो जी फिर कल मैं किसी चैनल पर इस बारे जो प्रगटावा किया तो बीबी जी ने उस चैनल ने पूछा तो कहता जी कहती कि वह कोई अकाल तख्त साहब का हुक्मनामा थोड़ी सी, वो तो औरंगजेब का फरमान सी। जथेदार होवे श्री अकाल तख्त साहब का तो उन्हूं औरंगजेब कहा जाए क्योंकि बीबी जी के विरुद्ध कार्रवाई की है। हाँ जी, इस करके जरा एक मिनट होर क्लीयर कर दिए थोड़ा जा। ज्ञानी पूरन सिंह नूं बीबी जी ने काल तख्त का जथेदार जिन्हों सारे सुप्रीम मानते हैं बिना किसी नोट्स दित्या बिना किसी गलबात तो बिना उन्होंने सुनिया हटाता सीगा दो अखर लेके बीबी जी ने जो ये प्रधान से श्रोमणी कमेटी के पूर्ण से उन्होंने ज्ञानी पूर्ण से काल तख्त की जहेदारी तो बिना सुने बिना नोट दिते तो उन्होंने हटाता सीगा। मलूका जी जे पंथ ने छेक दिता सी बीबी जी नूं फिर अकाली दल ने क्यों उन्होंने रखा सी, एक सवाल। दूसरा सवाल यह है कि बीबी जी ने कहा सी कि मैं मतलब बादल साहब के बहुत नेड़े रही हाँ तो कुछ क आगू अजे ने जो नहीं चाहते कि मैं उन्होंने नेड़े रहा। ਇਹਦਾ ਜਵਾਬ ਤਾਂ ਹੁਣ ਬੀਬੀ ਜੀ ਬਾਦਲ ਸਾਹਿਬ ਹੀ ਦੇ ਸਕਦੇ ਨੇ ਜਾਂ ਹੋਰ ਇਹਦਾ ਅਸੀਂ ਤਾਂ ਨਹੀਂ ਦੇ ਸਕਦੇ ਕੋਈ ਜਵਾਬ ਵੀ ਨੇੜੇ ਤਾਂ ਹਰੇਕ ਲੀਡਰ ਦੇ ਇੱਕ ਥੋੜ੍ਹਾ ਹੁੰਦਾ, ਲੀਡਰ ਦੀ ਤਾਂ ਸਾਰੀ ਪਾਰਟੀ ਨੇੜੇ ਹੁੰਦੀ ਹੈ, ਇੱਕ ਬੰਦੇ ਨਾਲ ਥੋੜ੍ਹਾ ਚੱਲਦਾ ਕੰਮ, ਸਾਰੀ ਪਾਰਟੀ ਪ੍ਰਧਾਨ ਦੇ ਨਾਲ ਹੀ ਚੱਲਦੀ ਹੈ ਸਾਰੀ ਨੇੜੇ ਤੋਂ। ਨਹੀਂ ਫਿਰ ਉਹਨੇ ਸਜ਼ਾ ਆਪਦੀ ਜਿਹੜੀ ਲੱਗੀ ਉਹਨੂੰ ਸਜ਼ਾ ਉਹਨੇ ਮੰਨੀ ਸੀ। ਅੱਜ ਨਹੀਂ ਅਸੀਂ ਤਾਂ ਤੁਹਾਨੂੰ ਪਿਛਲੀਆਂ ਗੱਲਾਂ ਦੱਸੀਆਂ, ਬੱਲਾ ਤਾਂ ਪਿਛਲੀ ਸਟੋਰੀ ਤੇ ਗੱਲ ਕਈ ਵਾਰੀ ਜਦੋਂ ਹੁਣ ਗਾਹਾਂ ਦੀ ਗਾਹਾਂ ਗੱਲ ਆ ਜਾਂਦੀ ਹੈ ਤਾਂ ਕਰਨੀ ਪੈਂਦੀ ਹੈ, ਹੋਰ ਨਹੀਂ ਅੱਜ ਵਾਲਾ ਇਹ ਕੋਈ ਵਿਸ਼ਾ ਨਹੀਂ ਸੀਗਾ। ਅੱਜ ਵਾਲਾ